ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਾਰੇ ਫਾਰਮਰਾਂ ਨੂੰ ਜੀ। ਤੇ ਵੀਰ ਕੋਲ ਅੱਜ ਬੂਸਟਰ ਨੂੰ ਕਰਨ ਆਇਆ ਜੀ, ਤੇ ਦੂਜੀ ਗੇਰ ਆਇਆ, ਪਹਿਲਾਂ ਵੀ ਕਰੀ ਸੀ, ਹੁਣ ਦੂਸਰੀ ਗੇਰ ਕਰੀ ਆ। ਤੇ ਬਾਕੀ ਵੀਰ ਉਹਦੇ ਕੰਮ ਸਾਰਾ ਹੋ ਗਿਆ ਤੇ ਵੀ ਹੋ ਗਈ ਤਸੱਲੀ, ਬਾਕੀ ਪਤਾ ਕਰਦੇ ਆਪਾਂ ਕੀ ਕਹਿੰਦੇ ਨੇ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਤੇਜ ਸਿੰਘ, ਪਿੰਡ ਬਹਿਰਾਮਪੁਰ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਤੇ ਵੀਰ ਤੋਂ ਆਪਾਂ 2 ਵਾਰੀ ਪਹਿਲਾਂ ਵੀ ਕਰਵਾ ਚੁੱਕੇ ਹਾਂ ਟ੍ਰਿਮਿੰਗ, ਬਹੁਤ ਵਧੀਆ ਰਿਜ਼ਲਟ ਰਹਿੰਦਾ ਜੀ। ਤੇ ਜਾਣੀ ਕਿ ਪਸ਼ੂਆਂ ਨੂੰ ਬਹੁਤ ਦਿੱਕਤ ਘੱਟ ਆਉਂਦੀ ਹੈ ਇਹਦੇ ਨਾਲ ਕਰਾਉਣ ਨਾਲ, ਕੰਮ ਵੀ ਵਧੀਆ ਕਰਦੇ ਨੇ। ਤੇ ਬਾਕੀ ਤਸੱਲੀ ਹੁਣ ਹੋਏਗੀ ਆਪਣੀ ਪੂਰੀ, ਜਿਹੜੀ ਆਪਣੀ ਜਿਹੜੇ ਟ੍ਰੀਟਮੈਂਟ ਵਾਲਾ ਦੀ ਆਪਾਂ ਟ੍ਰੀਟਮੈਂਟ ਵੀ ਪ੍ਰੋਪਰ ਓਕੇ ਹੋ ਗਿਆ ਜੀ। ਹਾਂਜੀ ਹਾਂ, ਜਾਣੀ ਕਿ ਵਧੀਆ ਜੀ, ਵੀ ਕੋਈ ਉਹ ਨਹੀਂ ਹੈਗਾ, ਕੋਈ ਖੱਜਲ ਖਵਾਰੀ ਜਾਂ ਕੋਈ ਜਾਨਵਾਰੀ ਕੋਈ ਉਹ ਨਹੀਂ ਹੈਗਾ ਵੀ 5-7 ਦਿਨ ਬਾਅਦ ਦੱਸ ਦਿੰਦੇ ਪਸ਼ੂ ਵੀ ਤੁਹਾਡੀ ਟ੍ਰਿਮਿੰਗ ਹੋਈ ਹੋਈ ਹੈ। ਹਫ਼ਤੇ ਦੇ ਵਿੱਚ ਹੁਣ ਪਹਿਲਾਂ ਵੀ ਦੇਖੇ, ਹੁਣ ਵੀ ਤੁਸੀਂ ਦੇਖੀ। ਹਾਂਜੀ ਹਾਂ, ਬਾਕੀ ਇਹ ਨਹੀਂ ਹੁੰਦਾ ਹੁਣ ਵੀ ਟ੍ਰੀਟਮੈਂਟ ਵਾਲਾ ਤਾਂ ਹੁਣ ਹੀ ਦੱਸਦੇ ਜੀ। ਹਾਂਜੀ ਹਾਂ, ਬਾਕੀ 6 ਮਹੀਨੇ ਦਾ ਕੰਟੀਨਿਊ ਹੁੰਦੀ ਰਹੇ, ਸਾਲ 'ਚ ਆਪਾਂ 2 ਵਾਰ ਬੂਟਰ ਵੀ ਜ਼ਰੂਰੀ ਹੈ ਜੀ। ਠੀਕ ਹੈ ਜੀ। ਬਾਕੀ ਡਾਕਟਰ ਸਾਹਿਬ ਨੂੰ ਪੁੱਛ, ਡਾਕਟਰ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵਧੀਆ ਲੱਗੀ ਪੂਰੀ ਗੱਲ। ਹੋ ਗਈ ਤਸੱਲੀ ਯਾਰ? ਹਾਂਜੀ। ਬਾਕੀ ਪਹਿਲਾਂ ਵੀ ਤੁਸੀਂ ਕੰਮ ਕਰ ਦੇਖੇ ਹੋਣੇ। ਹਾਂਜੀ ਹਾਂਜੀ। ਠੀਕ ਹੈ ਜੀ, ਧੰਨਵਾਦ।